ਵੈਲਕਮ ਬੈਕ ਜੀ ਨਾਜ਼ਰੀਨ, ਪ੍ਰੋਗਰਾਮ ਦੁਬਾਰਾ ਖੁਸ਼ ਆਮਦੀ ਲਓ ਜੀ। ਅਸੀਂ ਹੁਣ ਸਲਾਮ ਵਾਲੇਕਮ ਜੀ ਭਾਅ ਜੀ। ਵਾਲੇਕਮ ਸਲਾਮ ਭਾਅ ਜੀ। ਭਾਅ ਜੀ ਆਰਡਰ ਦਿੱਤਾ ਉੱਧਰ ਮਾਲ ਦਾ। ਮਾਲ ਦਾ ਉੱਧਰ ਮਤਲਬ ਕਿ ਖਾਣੇ ਦਾ, ਕਬਾਬਾਂ ਦਾ। ਅੱਛਾ ਅੱਛਾ, ਹੁਕਮ ਕਰੋ ਆਰਡਰ ਲਓ ਭਾਅ ਜੀ। ਰੋਗਣੀ ਨਾਮ ਦਾ ਮਾਲ ਹੈਗਾ। ਹਾਂਜੀ ਹਾਂਜੀ। ਬਸ ਫਿਰ ਬਿਸਮਿਲ੍ਲਾ ਪੜ੍ਹ ਕੇ ਨਾ ਹੱਥ ਧੋ ਲਓ, ਕੰਮ ਸ਼ਾਮ ਬਾਕੀ ਛੱਡ ਦਿਓ ਅਤੇ ਸ਼ੁਰੂ ਹੋ ਜਾਓ ਰੋਗਣੀ ਨਾਨਾ 'ਤੇ। ਕਿੰਨੇ ਲਾਉਣੇ ਜੀ? ਇੱਕ ਇੱਕ 'ਤੇ ਸ਼ੁਰੂ ਹੋ ਜਾਓ, ਇੱਕ ਦਾ ਮਾਲ ਬਣਾਉਣਾ ਸ਼ੁਰੂ ਕਰ ਦਿਓ। ਪਿਆਰ ਨਾਲ ਬਣਾਉਣਾ ਵਾ, ਮੈਂ ਇੱਥੇ ਰੋਟੀ ਖਾਣੀ ਆ। ਔਰ ਤਿਲ ਪੂਰੇ ਇੰਝ ਭਰੇ ਹੋਣ ਤਿਲ। ਤੁਸੀਂ ਵੀ ਇੱਦਾਂ ਕਰੋ, ਨਾ ਰਹਿਣ ਦਿਓ, ਤਿਲਾਂ ਦਾ ਪੇੜਾ ਕਰਕੇ ਨਾ ਮੈਂ ਵਿੱਚ ਲਾ ਦਿੰਦਾ ਵਾ ਤਿਲ ਲਾ ਜੀ। ਇਹ ਅੱਲਾ ਮਾਫ਼ੀ ਦੇਵੇ, ਕੋਈ ਕਾਮੇਡੀ ਹੋਟਲ ਆ ਜਿੱਥੇ ਜਾ ਲਓ ਅੱਗੋਂ ਬਕਵਾਸ ਕਰਦੇ, ਅੱਗੋਂ ਨਵੀਂ ਗੱਲ ਕਰਦੇ ਸਾਰੇ। ਤੈਨੂੰ ਕਿਹਾ ਇੱਕ ਤਿਲਾਂ ਦਾ ਨਾਨ ਲਾ, ਲੇਕਿਨ ਭਾਵੇਂ ਘੰਟਾ ਲੱਗ ਜਾਏ ਪੂਰਾ, ਲੇਕਿਨ ਨਾਨ ਨਿਕਲੇ ਤੰਦੂਰ 'ਚੋਂ, ਨਾਨ ਬੋਲਦਾ ਨਿਕਲੇ ਮੂੰਹੋਂ, ਨਾਰੇ ਮਾਰਦਾ ਨਿਕਲੇ ਨਾਨ। ਅੱਲਾ ਦੇ ਬੰਦੇ ਬੋਲਦਾ ਨਿਕਲੇ ਮੂੰਹੋਂ ਬੋਲੇ। ਇੱਕ ਤਾਂ ਆਹ ਚੀਜ਼ ਪਤਾ ਨਹੀਂ ਕੀ ਚੰਬੜੀ ਜਾਂਦਾ ਮੈਨੂੰ। ਨਹੀਂ ਇੱਕ ਨਾਨ ਲਵਾਉਣਾ ਤੁਸੀਂ? ਇੱਕ ਨਾਨ ਲਾ ਦੇ, ਅੰਨ ਨਾਨ ਲਾ ਦਾ, ਇੱਕ ਨਾਨ ਲਾ ਦੇ। ਔਰ ਨਾਨ ਨਾਨ ਟੈਕਨੀਕਲ ਨਹੀਂ ਲਾਉਣਾ, ਟੈਕਨੀਕਲ ਨਾਨ ਲਾਉਣਾ। ਸਮਝ ਆ ਗਈ ਮੈਨੂੰ ਨਾ? ਫਜ਼ੂਲ ਖਰਚੇ ਜੇ ਲੱਗ ਰਹੇ ਆ, ਅੰਨੇ ਵਾਹ ਰੁਪਏ ਖਰਚੀ ਜਾ ਰਹੇ ਆ। ਤਵੇ ਦਾ ਤੇਲ ਲਾ, ਤਵੇ ਦੇ ਵੱਡਾ ਨਾਨ। ਕਿੰਨੇ ਦਾ ਨਾਨ ਆ? 83 ਰੁਪਏ ਦਾ। ਨਾਨ ਦੇ ਉੱਤੇ ਮਤਲਬ ਕੀ ਗੱਲ? ਕੋਈ ਮੂਰੀ ਲੈ ਵੀ ਬੈਠੀ ਹੁੰਦੀ ਨਾਲ। 83 ਰੁਪਏ ਦਾ ਕਾਹਦਾ ਨਾਨ ਆ ਜਨਾਬ? PTA ਪ੍ਰੂਫ ਨਾਨ ਹੋਏਗਾ। ਅੱਛਾ ਜੀ, ਉਹ 'ਚ ਖਾਂਦੇ ਖਾਂਦੇ ਬੰਦ ਹੋ ਜਾਂਦਾ? ਬੰਦ ਮਤਲਬ ਕੀ ਹੋ ਜਾਂਦਾ? ਪ੍ਰੂਫ ਨਹੀਂ ਹੈਗਾ ਤੇ ਮੈਂ ਯਾਰ, ਤੂੰ ਮੈਨੂੰ ਦੇ ਦੇ ਕੋਈ। 83 ਰੁਪਏ ਦਾ ਨਹੀਂ ਹੈਗਾ, 30 ਰੁਪਏ ਦਾ ਤੇ ਮੈਂ ਕਬਾਬ ਲਿਆ ਵਾ। ਕਿੰਨੇ ਦਾ? 30 ਰੁਪਏ ਵਾਲਾ। ਕੀ ਭੱਟੋ ਦੌਰ 'ਚ ਫਿਰ ਆਉਂਦੇ ਤੁਸੀਂ? ਮੈਂ ਪਤਲਾ ਲਵਾਇਆ ਵਾ, ਪਤਲਾ ਲਵਾਇਆ ਵਾ ਮਤਲਬ ਘੱਟ ਮੈਂ ਉਹ ਗੋਸ਼ਤ ਲਵਾਇਆ। ਉਹ ਫਿਰ ਤੁਸੀਂ ਟਿਸ਼ੂ ਤੇ ਮਸਾਲਾ ਪਾ ਕੇ ਨਾ। ਚਲੋ ਤੁਸੀਂ ਨਾਲ ਲਾਓ, ਭੰਡ ਭੁੰਡਾ ਨਾ ਕਰੋ ਮੇਰੇ ਨਾਲ। ਇੱਕ ਤਾਂ ਫੈਸਲਾਬਾਦ ਦਾ ਇਹ ਬੜਾ ਰੌਲਾ ਵਾ, ਜਿੰਨਾ ਗੱਲ ਕਰ ਲਓ ਅੱਗੋਂ ਜੁਗਤਾਂ ਸ਼ੁਰੂ ਕਰ ਦਿੰਦਾ। ਉੱਦਾਂ ਪੁੱਛ ਲਓ ਇਹਨੇ ਕਹਿਣਾ ਜੀ ਅਸੀਂ ਮਲਕ ਹੁੰਦੇ ਹਾਂ। ਏਦਾਂ ਨਹੀਂ ਮੈਂ ਲੈਣਾ, ਕੋ ਬੰਦੇ ਦੇ ਪੁੱਤਾਂ ਨੂੰ ਲਾ ਸਹੀ ਤਰ੍ਹਾਂ, ਇਹ ਕੋਈ ਤਰੀਕਾ ਵਾ? ਖਵਾਜਾ ਸਰਾ ਨਾਲ ਲਾ ਰਿਹਾ ਕਿੱਦਾਂ? ਤਾਰੀਆਂ ਮਾਰ ਮਾਰ ਨਾਲ ਲਾਉਂਦੇ, ਇਹ ਟ੍ਰਿਕ ਹੁੰਦਾ ਸੀ ਕਾਮੀਆਂ ਜੀ, ਸਿੱਖਿਆ ਸਾਦਾ ਨੇ ਸਿਖਾਈ। ਇਹ ਲਾਉਣਾ ਸਾਰੀ ਮਿੱਟੀ ਉੱਤੇ ਪੈਣ ਦੇ, ਸਹੀ ਤਰ੍ਹਾਂ ਲਾ ਕੇ ਤੇ ਪਹਿਲੇ ਉਹਦਾ ਆਟਾ ਸਹੀ ਗੁੰਨ, ਦੂਜਾ ਨਹੀਂ ਬਾਮ ਰੋਲਾ ਚੱਲਣ ਦਿਆ ਪਿੱਛੇ ਮਿੱਟੀ ਪੈ ਗਈ। ਬਾਮ ਰੋਲਾ ਨਹੀਂ ਹੁੰਦਾ ਓਏ, ਠਹਿਰ ਜਾ, ਉਹਨੂੰ ਪੱਕ ਤੇ ਲੈਣ ਦੇ। ਉਹ ਪਾਣੀ ਨਹੀਂ ਲਾਉਣਾ ਉੱਤੇ, ਸੁੱਕਾ ਖਾਣਾ ਵਾ। ਤੇ ਕੀ ਲਾਉਣਾ ਤੂੰ? ਅਗਾਉਣੇ ਆ ਨਾਲ, ਅਜੇ ਤੁਸੀਂ ਲਾ ਲਓ ਆ ਨਾਲ ਬੀਜਿਆ ਤੂੰ, ਅਜੇ ਪਾਣੀ ਲਾਉਣੇ ਆ। 47 ਸਾਲ ਹੋ ਗਏ ਮੈਨੂੰ ਨਾਲ ਲਾਉਂਦਿਆਂ ਨੂੰ। ਕਿੰਨੇ? 47 ਸਾਲ, ਐਡਾ ਕਿ ਸੀ ਜਦੋਂ ਮੈਂ ਆ ਗਿਆ ਨਾਲ ਲਾਉਣ। ਅੱਛਾ, ਕੋਕ 'ਚ ਹੀ ਲਾਉਣ ਲੱਗ ਪਿਆ ਸੀ? ਜਿਸ ਕੋਕ 'ਚੋਂ ਪੈਦਾ ਹੋਇਆ ਉੱਥੇ ਹੀ ਲਾਉਣ ਲੱਗ ਪਿਆ? ਤੇਰੀ 35 ਸਾਲ ਉਮਰ ਆ, ਇਹ 15 ਸਾਲ ਪਹਿਲੇ ਵਾਲਦ ਸਾਹਿਬ ਦੇ ਗੋਡਿਆਂ 'ਚ ਲਾ ਰਿਹਾ ਸੀ ਨਾਨ। ਦੇਖੋ ਜੀ, ਇਹ ਜਿਹੜੇ ਨਾਨ ਐਵੇਂ ਨਹੀਂ ਲਾ ਹੁੰਦੇ, ਠੀਕ ਆ ਨਾ? ਇਹ ਪਹਿਲੇ ਤੁਹਾਨੂੰ ਦੂਰ ਦਰਾਜ ਇਲਾਕਿਆਂ ਜਾਣਾ ਪੈਂਦਾ, ਪਹਾੜੀ ਇਲਾਕੇ ਜਾਣਾ ਪੈਂਦਾ, ਉੱਥੇ ਤੁਹਾਨੂੰ ਚਿਹਨੇ ਕੱਟਣੇ ਪੈਣੇ, 3-3 ਰਾਤਾਂ ਜਾਗਣੀਆਂ ਪੈਂਦੀਆਂ, ਫਿਰ ਜਾ ਕੇ ਨਾਲ ਲੱਗ। ਨਾਲ ਖਾ ਕੇ ਕਿਹੜਾ ਬੰਦਾ ਗੈਪ ਹੋ ਜਾਂਦਾ ਵਾ, ਜਾਦੂ ਇਹਦਾ ਵਿੱਚ। ਤਿਲ ਲਾ, ਇਹ ਨਹੀਂ ਲੈਣਾ ਮੈਂ, ਇਹ ਨਹੀਂ ਮੈਂ ਲੈਣਾ ਭਾਈ ਨਾਜ਼ਰੀਨ, ਮੈਂ ਤੁਹਾਨੂੰ ਦੱਸਤਾ ਇਹ ਨਹੀਂ ਮੈਂ ਲੈਣਾ। ਤਿਲ ਲਾ ਮੇਰੇ ਸਾਹਮਣੇ ਉੱਤੇ, ਤਿਲ ਲਾ ਉਹ, ਤਿਲ ਲਾ ਕੇ ਔਰ ਦਿਲ ਲਾ ਕੇ ਪਕਾ। ਕਿੰਨਾ ਕੁ ਤਿਲ ਲਾਵਾਂ? ਤਿਲ ਲਾ ਭਰਿਆ ਹੋਵੇ ਤਿਲ ਨਾ, ਕਿਲ ਲਾ ਦਵਾਂ ਕਿਲ? ਦਹਾ ਕੱਢ ਹਾਂ ਬਾਹਰ ਭਲਾ ਮੈਨੂੰ ਦਹਾ। ਉਹ ਕਿੱਧਰ ਗਿਆ ਨਾਨ? ਲੈ ਗਵਾ ਲਿਆ ਜੀ ਉਹ ਭੱਜ ਗਿਆ ਉਹ ਨਾਨ। ਓਏ ਲੱਭ ਗਿਆ, ਲੱਭ ਗਿਆ, ਲੱਭ ਗਿਆ, ਕਿੱਥੇ ਆ? ਆ ਥੱਲੇ, ਉਹ ਉੱਥੇ ਲੁਕਿਆ ਬੇਟਾ। ਇਹਨੂੰ ਨਾਲ ਰੱਸੀ ਬੰਨ ਲਾ ਤੇ ਇਹਨੂੰ ਲਾ ਕੇ ਤੇ ਬਾਹਰੋਂ ਰੱਸੀ ਫੜੀ ਰੱਖ। ਆ ਚੈੱਕ ਕਰੋ ਤੇਰਾ, ਉਹ ਲੱਖ ਲਾਣਾ ਤੇਰੇ ਤੇ ਇੱਥੇ ਰੱਖ, ਇੱਥੇ ਰਹਾ।
ਆਹ ਦੇਖੋ ਜੀ ਨਾਦਰੀਨ, ਆਹ ਨਾ ਸਰਕਾਰ ਨਾ ਬਰਫ਼ ਤੇ ਲਾਇਆ, ਇੱਕ ਮਿੰਟ ਠਹਿਰ ਜਾ, ਆਹ ਨਾਨ ਦੇਖੋ ਜੀ ਨਾਦਰੀਨ, ਆਹ ਨਾਨ ਦੇਖੋ ਜੀ ਤੇ ਇੱਦਾਂ ਦੇ ਹੁੰਦਾ ਨਾਨ, ਪਕਾਈ ਦਾ ਵਾ ਕੱਚਾ ਹੀ ਲਾ ਦਿੱਤਾ ਜੀ, ਕੱਚਾ ਦਰਖਤ ਤੋਂ ਲਾ ਕੇ ਦਿੱਤਾ ਮੈਂ, ਬਹੁਤ ਅੱਛੇ ਪਕਾ ਲੈਂਦੇ ਆ, ਇਹ ਕਿਹੜਾ ਕੰਮ, ਆਹ ਗੈਸ ਬਾਲ ਹੈ, ਗੈਸ ਬਾਲੀ ਨੀ ਮੈਂ, ਇਹ ਬਗੈਰ ਗੈਸ ਤੋਂ ਇੰਨਾ ਪੱਕ ਗਿਆ, ਇਹ ਅੱਛਾ ਲੈ ਕੇ ਜਾਣਾ ਵਾ, ਖੇਤ ਮੰਗਾ ਲਓ ਘਰੋਂ, ਖੇਤ ਮੰਗਾ ਲਓ ਘਰੋਂ, ਕਿਉਂ ਕੰਮ ਆ ਛੱਡਿਆ ਉਹਨੂੰ, ਆਰਡਰ ਹੀ ਵੱਡਾ ਦੇ ਦਿੱਤਾ, ਤੁਸੀਂ ਖੇਤ ਨੀ ਲੈ ਕੇ ਆਉਣਾ ਸੀਗਾ, ਰਿਸ਼ਤੇਦਾਰਾਂ ਨੂੰ ਪਤਾ ਲੱਗੇ ਨਾਲ ਲੈ ਗਏ ਤੁਸੀਂ, ਕੀ ਹੋ ਗਿਆ, ਇਹ ਹੁਣ ਚੈੱਕ ਕਰੋ, ਇੱਥੇ ਰੱਖ ਯਾਰ, ਇੱਥੇ ਰੱਖ, ਕੱਚਾ ਹਾਲੇ ਵੀ, ਉਹ ਸੀਮੈਂਟ ਲਿਆ ਓਏ, ਕਵਰ ਬਣਾਉਣੀ ਆਪਣੀ, ਪੱਕਾ ਕਰਕੇ ਦੇਵਾਂ ਤੁਹਾਨੂੰ, ਉਹ ਯਾਰ ਪਕਾ ਕੇ ਤੇ ਭਾਜੀ ਉਰਿਆ ਉਰਿਆ ਯਾਰ, ਆਹ ਦੇਖੀ ਯਾਰ, ਆਹ ਕੱਚਾ, ਆਹ ਕੱਚਾ ਨਹੀਂ, ਆਹ ਨਾਨ, ਆਹ ਕਾਰੀਗਰ ਆ, ਅੱਗੋਂ ਹੱਸਣ ਡਿਆ ਤੂੰ, ਇਹ ਨਾਨ ਹੀ ਆ ਜਨਾਬ, ਇਹ ਨਾਨ, ਮੈਂ ਕਿਹੜਾ ਕਹਿਤਾ ਇਹ ਹਾਰ ਆ, ਨਾਨ ਇਹ ਅੱਲਾ ਦਾ ਰਿਜ਼, ਇਹ ਰਿਜ਼ਕ ਆ, ਇਹਦੀ ਬੇਹੁਰਮਤੀ ਨਹੀਂ ਕਰੀ ਦੀ, ਸਹੀ ਬੰਦੇ ਦੇ ਪੁੱਤਰਾਂ ਨਾਲ ਨਾ, ਮੈਂ ਰੁਪਈਏ ਖਰਚੇ ਆ, ਮੈਂ ਇੱਕ ਕਬਾਬ ਦਾ ਕਹਿ ਕੇ ਆਇਆ ਨੂੰ, ਓਏ ਉਰੇ ਆਈ ਓਏ ਭਾਈ, ਇਹ ਕਬਾਬ ਵਾਲੇ, ਇਹ ਕਬਾਬ ਨਾਲ ਰੇਲੀ ਵੀ ਲੈ ਕੇ ਆਏ ਤੁਸੀਂ, ਮੈਂ ਪੁੱਛ ਉਹਨੂੰ, ਹੱਦ ਹੋ ਗਈ ਆ ਵੈਸੇ, ਰੋਟੀਆਂ ਕਿੰਨੀਆਂ ਲੈਣੀਆਂ, ਰੋਟੀਆਂ, ਰੋਟੀ ਨਹੀਂ ਇੱਕ ਨਾਨ ਚਾਹੀਦਾ ਤਿਲਾ ਵਾਲਾ, ਓ ਯਾਰ ਕਿੱਥੋਂ ਇੱਕ ਨਾਨ ਲੈਣਾ, ਹਾਲ ਹਾਲ ਪੂਰੇ ਜ਼ਮਾਨੇ ਦੀ ਪਾਈ ਆ ਤੁਸੀਂ, ਉਹ ਕਬਾਬ ਵਾਲੇ ਮਿਸਤਰੀ, ਆਹ ਪੁੱਛ ਇਹਨੂੰ, ਨਸੀਬ ਜਾਂਦੇ ਉਹਨੇ ਸੜਨਾ ਹੀ ਆ, ਬਾਕੀ ਤੂੰ ਕਬਾਬ ਨੀ ਲਾਇਆ, ਤੂੰ ਮੇਰੇ ਨਸੀਬ ਲਾਏ ਸੀ, ਉਹ ਸੜ ਗਏ ਤੁਹਾਡੇ ਕੋਲ ਆ ਕੇ, ਛੱਤੀ ਮੈਂ ਦੁਕਾਨਾਂ ਛੱਡ ਕੇ ਆ ਵੀ ਆ ਕਬਾਬਸ ਤੋਂ ਜਾ ਕੇ ਮੈਂ ਰੋਟੀ, ਮਾਲਕ ਕਿੱਥੇ ਤੇਰਾ, ਮਾਲਕ ਅਸੀਂ ਭਾਜੀ ਪੁਰ ਕਰਾਤੇ, ਜੋ ਦੇਣਾ ਲੈਣੇ ਕੱਖ ਨਹੀਂ ਹੈਗਾ, ਫਿਰੀ ਜਾਂਦੇ ਆ, ਚੈੱਕ ਕਰੋ ਹੁਣ, ਲੈ ਇਹ ਕੀ ਪੁੱਤ, ਇਹ ਚੰਨ ਮਾਰਿਆ ਥੱਲੇ, ਚੈੱਕ ਤਾਂ ਕਰੋ ਹੁਣ, ਦੇਖੋ ਆ, ਦੇਖੋ ਆ ਨਾਲ ਇਹ ਗਾਹਕ ਨੂੰ ਦੇਈਦਾ, ਤਾਂ ਇਹ ਨਰਮ ਸੌਫਟ ਹੈਗਾ, ਦਹੀਂ ਨਾ ਖਾਣ ਵਾਲਾ, ਹਾਂਜੀ ਬਿੱਲ ਕਲੀਅਰ ਕਰ ਲਓ ਭਾਜੀ, ਹਾਂਜੀ ਬਿੱਲ ਕਲੀਅਰ ਕਰ ਲਓ, ਤੇ ਉਹ ਕਿੱਥੇ ਕਬਾਬ, ਉਹ ਸੜ ਗਿਆ, ਤੇ ਬਿੱਲ ਕਲੀਅਰ ਕਰ ਲਵਾਂ, ਹਾਂਜੀ ਭਾਈ ਨੇ ਇਹ ਨਾਂ ਨਾਲ ਤੁਸੀਂ ਫਿਚਲ ਵੀ ਕਰ ਸਕਦੇ ਆ, ਕਬਾਬ ਲੈ ਕੇ ਮੈਂ ਉੱਥੇ ਬੈਠਾ, ਚਲੋ ਚਲੋ ਕਬਾਬ ਲੈ ਗਿਆ ਮੇਰੇ ਕੋ, ਨਾ ਹੁਣ ਤੂੰ ਮੇਰੇ ਕੋ ਖਾ ਲੈਣੀ ਆ, ਜਾ ਕਬਾਬ ਲੈ ਗਿਆ, ਓਏ ਕਬਾਬ ਲੈ ਗਿਆ, ਓਏ ਮੈਂ ਤੈਨੂੰ ਕਹੀ ਜਾਂਦਾ ਮੇਰੀ ਤਬੀਅਤ ਚੜ੍ਹਦੀ ਜਾਂਦੀ, ਹੁਣ ਚੱਲ ਜਾ, ਹੈਲੋ ਆ ਤੇਲ ਲਾ ਤੇ ਉੱਤੇ, ਘਰ ਜਾ ਕੇ ਨਾ ਖਾ ਲਈਓ, ਇੰਨੇ ਚਿਰ ਮੈਂ ਅੱਜ ਤੱਕ ਤਾਂ ਸਿਰਫ ਤੁਹਾਡੀ ਮੁਹੱਬਤ ਕਰਕੇ, ਅਸੀਂ ਇੱਧਰ ਗੱਲ ਸੁਣੋ, ਇੱਧਰ ਭੈਣ ਇਹ ਅਸੀਂ ਦੇ ਰਹੇ ਹਾਂ ਇੱਥੇ ਬੈਨੀਫਿਟ, ਅਸੀਂ ਡੀਲ ਲਾਈ ਹੋਈ ਆ, ਅਸੀਂ ਤੇਲ ਅੱਜ ਤੱਕ ਨਹੀਂ ਪਾਏ ਇਹਨੇ ਨਾਨ 'ਤੇ, ਇਹ ਹੁਣ ਜਿੰਨਾ ਅੱਧਾ ਨਾਨ ਮੈਂ ਵਿੱਚ ਲਾਇਆ ਉਹ 'ਤੇ ਵੀ ਤੇਲ ਲੱਗ, ਆਹ ਦੇਖੋ ਇਹ ਦੇਖੋ, ਤੁਸੀਂ ਜਾਓ ਵੇਟਰ ਨੂੰ ਭੇਜੋ, ਕਿਸੇ ਨੂੰ ਵੇਟਰ ਨੂੰ ਭੇਜੋ, ਚਲੋ ਲੱਗ ਜਾਂਦਾ ਵਾ, ਹੋਰ ਉਹ ਗਰਮ ਕਰਨਾ ਪੈਂਦਾ ਵਾ, ਬਹੁਤਾ ਗਰਮ ਹੋ ਗਿਆ, ਉੱਥੇ ਯਾਰ ਲਿਆ ਨਾ, ਮੈਨੂੰ ਭੁੱਖ ਲੱਗੀ ਆ, ਮੈਨੂੰ ਆਪ ਲੱਗੀ,